नमस्कार जी, सत श्री अकाल जी। मैं डॉक्टर रमन चावला, हार्ट स्पेशलिस्ट हूं। हार्ट स्पेशल मतलब पता की है? दिल का इलाज या नाड़ियां का इलाज करना। तुम अज बड़ी जी अजीब जी गल दसन आया। मैं दसने आया कि दिल साड़ा चलता ही क्यों, दिल चलता किस तरह, वो कि जगह में दिल में चलाती रहती है, तो की कोई आर्टिफिशियल चीज ऐसी बनी है जो दिल की धड़कन घट जाए या धड़कन वध जाए पर ठीक कर दिए। साइंस देखो कितनी तरक्की कर दी। दिल की धड़कन भी घट जाए ना, असी नकली तार नकली मशीन पा के दिल चला देने। देखो कितनी साइंस ने तरक्की की। हुण तां मैं नॉलेज यह देना आया कि पेसमेकर की होंगे है, कि मशीनां वा जी दिल के पाई जा, जिदा दिल की ताकत वध सकती है, दिल की धड़कन वध सकती है। चलो आप गल करिए दिल धड़कता क्यों है, सानू किस तरह महसूस होता कि पैल्पिटेशन हो रही, डॉक्टर साहब मैं चलता ही धड़कन टक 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 तेज होनी शुरू हो गई, या मैं बेहोशी क्यों आ गई। हुण देखिए जिहड़ा दिल चलना वै, दिल चलन वास्ते एक करंट की लोड़ है। जो दिल ने करंट चलना ना, करंट साडे दिल की एक जगह तो निकलता है तो पूरे साडे दिल च फैल के दिल चला जाता है। अगर मैं सच्ची गल दसा ना, साइंस नूं यह नहीं पता कि दिल इत्थों क्यों चलता। कुछ गल्लां रब नूं ही पता जिन्हें दिल बनाया। साइंस ने तो यह देखिया हां भी इथों चलता तो अगे जाती धड़कन, पर इथों चलता क्यों है यह साइंस नूं नहीं पता। जिस जगह तो दिल चलता वै असी उन्हें कहने साइनस नोड, यानी कि नैचुरल पेस मेकर। मुश्किल नहीं इंग्लिश, मेकर का मतलब कि बनाना, पेस का मतलब है चलना। असं कहने नैचुरल पेस मेकर। रब ने एक यहोजा चीज अंदर एक सैल पाता दिल दे, रब ने एक यहोजा दिल दे अंदर एक सैल पा दिता है जोड़ा अपने आप ही करंट छड़ता है तो पूरे दिल में फैल जाता है। यदा मतलब यह होया साडा दिल एक जगह तो करंट उठना चल पाता। हुण कि हर मरीज का दिल इको जहा चलता, कि हर मरीज की धड़कन इको जी रही है, हुण आपां ओह गल्लां डिस्कस करना है। आम इंसान की दिल की धड़कन होती है 60 तो 90। यदा मतलब है एक मिनट च दिल 60 वारी या 90 वारी धड़ सकता। तो जो आप चलांगे साडे शरीर में खून की ज्यादा लोड़ है ना, तो दिल की स्पीड ऑटोमैटिक बढ़ जाएगी। सच्ची गल दसा, रब ने वाकई एक अजीब चीज बना दी। साड़ी जिंदगी निकल गई साइंस की इस चीज समझने वास्ते, जिन्होंने असं दिल कहने पे। एक जगह दिल चलता सारे दिल में धड़कन फैल जाती है, तो जो असं तेज चलने उस दिल को कितों पता लग गया मैं तेज चलना शुरू हो गया, अपना तेज चलना शुरू हो जाता, पूरे दिल में खून दे दिंदा वै। इस तरह साड़ी बॉडी का नॉर्मल रिस्पॉन्स है। सो यह कह के मैं यह कहने की कोशिश कर रहा, जो आप चलीए साडे दिल की धड़कन वधना एक नॉर्मल रिस्पॉन्स है, पर नॉर्मल किसी लिमिट तक होएगा ना, 90 तक हो गया, 100 तक हो गया, 110 तक हो गया, तो कई बार उस तो ज्यादा भी धड़कना पड़ता, तो कई बार घट भी धड़कना पड़ता। चलो आप गल अलग अलग करिए। हुण देखिए डॉक्टर साहब दिल का ज्यादा धड़कन का मतलब की है, मैनू किस तरह महसूस होएगा, तो मेरी बीमारी अंदर की हो सकती है, तो दूजे पासे दिल का धड़कना घट का की मतलब है तो मैनू किवें महसूस होएगा। दिल के ज्यादा धड़कन असं कहने पैल्पिटेशन। पैल्पिटेशन का मतलब है कि अपने दिल की धड़कन महसूस होना। हुण सानूं आम तौर धड़कन महसूस नहीं होंदी, धड़कन महसूस तां ही होएगी जो बहुत तेज से चलना शुरू हो गया, तो जो धड़कन तेज चलनी शुरू हो जाए यह मतलब दिल का कितने ना कि करंट लीक हो गया, या एक नवा करंट अंदर आ गया जिहड़ा कि फालतू हो गया, तो दिल की धड़कन डबल हो गई। सो यह मतलब है दिल की धड़कन ज्यादा होने का कारण यह है कि कोई नवी जगह तो धड़कन होर बननी शुरू हो गई, या कई बार दिल के वैल्व खराब होते हैं। चो छो आप वैल्व की गल अगली बार करांगे। हुण मैं दसा कि जगह जी दी है दूजी धड़कन कितों आ गई। जो दूजी धड़कन आ जाए ना, वो एक नवा या सैल पैदा हो जाता वै, फिर साइंस को कुछ नहीं पता कि सैल क्यों पैदा हो गया, लेकिन आप सैल को बंद करके धड़कन इंसान की नॉर्मल कर सकते हैं। यदा मतलब है एक धड़कन का इलाज ये जे असी उस सैल को तार ना जाके बंद कर दीए, इनू कहते हैं EPS। मैं साइंस तुम्हें पढ़ा नहीं आया, मैं कह कई लोगों को EPS मतलब पता होता ना, EPS का मतलब है इलेक्ट्रो फिजियोलॉजिकल स्टडी, यानी कि पहले स्टडी करना कि दिल के कहे हिस्सों करंट फालतू आ रहा, फिर आप करंट को तार नाल जला देना, करंट को फालतू पॉइंट को बंद कर देना, इनू कहते रेडियो फ्रीकुएंसी अबलेशन। एक छोटी गल दसी सी मैं धड़कन ज्यादा दी, लेकिन मैं हूँ मेन गल करना आया वा
ਧੜਕਣ ਘੱਟ ਜਾਵੇ ਤਾਂ ਅਸੀਂ ਕੀ ਕਰਨੇ ਹਾਂ, ਪੇਸਮੇਕਰ ਕੀ ਚੀਜ਼ ਹੈਗੀ ਹੈ, ਕੀ ਬਲਾਵ ਹੈ ਪੇਸਮੇਕਰ ਪਾਉਣਾ। ਅਤੇ ਜਦੋਂ ਪੇਸਮੇਕਰ ਪਿਆ ਹੁੰਦਾ, ਮਰੀਜ਼ ਨੂੰ ਮੋਬਾਈਲ ਸੁਣਨਾ ਕਿ ਨਹੀਂ ਸੁਣਨਾ, ਮਰੀਜ਼ ਨੇ ਰਿਮੋਟ ਆਨ ਆਫ ਕਰਨਾ ਕਿ ਨਹੀਂ ਕਰਨਾ, ਮਰੀਜ਼ ਨੇ ਵੱਡੇ ਮੈਗਨੇਟ ਕੋਲ ਜਾਣਾ ਕਿ ਨਹੀਂ ਜਾਣਾ, ਮਰੀਜ਼ ਨੇ ਟਰਾਂਸਫਾਰਮਰ ਕੋਲ ਜਾਣਾ ਕਿ ਨਹੀਂ ਜਾਣਾ, ਸਾਨੂੰ ਗੱਲਾਂ ਲੱਗਦੀਆਂ ਅਜੀਬ। ਤਾਂ ਜਿਹਨੂੰ ਪੇਸਮੇਕਰ ਪਿਆ ਹੋਵੇ ਨਾ, ਉਹਨੂੰ ਪੁੱਛੋ ਕਿ ਉਹਦੇ ਵਾਸਤੇ ਗੱਲਾਂ ਕਿੰਨੀਆਂ ਇੰਪੋਰਟੈਂਟ ਹੈ। ਹੁਣ ਗੱਲ ਕਰੀਏ ਧੜਕਣ ਘੱਟ ਜਾਵੇ ਤਾਂ ਸਾਨੂੰ ਮਹਿਸੂਸ ਕੀ ਹੁੰਦਾ। ਜਦੋਂ ਮੰਨ ਲਓ ਦਿਲ ਨਾਲ ਚੱਲਣਾ ਸੀ ਧੜਕਣ 60 ਵਾਰੀ, ਅਗਰ ਧੜਕਣ ਘੱਟ ਕੇ 50 ਵਾਰੀ ਰਹਿ ਗਈ ਜਾਂ 40 ਵਾਰੀ ਰਹਿ ਗਈ ਜਾਂ 30 ਵਾਰੀ ਰਹਿ ਗਈ, ਸਾਡੇ ਦਿਮਾਗ ਨੂੰ ਖੂਨ ਅੱਧਾ ਹੋ ਗਿਆ ਨਾ। ਇਹ ਤਾਂ ਮਤਲਬ ਚੱਕਰ ਆਉਣਾ ਜਾਂ ਬੇਹੋਸ਼ ਹੋਣਾ, ਉਹ ਤਾਂ ਇੱਕ ਮੇਜਰ ਕਾਰਨ ਜੇ ਦਿਲ ਦੀ ਧੜਕਣ ਘਟਣਾ, ਧੜਕਣ ਦੀ ਸਪੀਡ ਘੱਟ ਜਾਣਾ, ਜਿਸ ਕਰਕੇ ਦਿਲ ਤੋਂ ਦਿਮਾਗ ਨੂੰ ਖੂਨ ਹੀ ਨਹੀਂ ਜਾਣਾ। ਅਤੇ ਚੱਕਰ ਨੂੰ ਫਿਰ ਐਵੇਂ ਨਾ ਸਮਝਿਆ ਕਰੋ। ਹੁਣ ਦੇਖੀਏ ਡਾਕਟਰ ਸਾਹਿਬ, ਧੜਕਣ ਘਟਦੀ ਕਿਉਂ ਹੈ? ਜਿਵੇਂ ਸਾਡੇ ਵੀਰ ਜੀ ਉਮਰ ਨਾਲ ਵਾਲ ਸਫੇਦ ਹੋ ਜਾਂਦੇ ਹੈ, ਇਸੇ ਤਰੀਕੇ ਨਾਲ ਸਾਡੀ ਉਹ ਜਗ੍ਹਾ ਘਸ ਜਾਂਦੀ ਹੈ ਜਿੱਥੋਂ ਦਿਲ ਦੀ ਧੜਕਣ ਚੱਲਦੀ ਹੈ। ਦੂਜਾ ਕਾਰਨ ਦਿਲ ਦੀ ਧੜਕਣ ਘਟਣ ਦਾ ਇਹ ਹੁੰਦਾ ਜੇ ਅਸੀਂ ਕਈ ਦਵਾਈਆਂ ਖਾਂਦੇ ਹਾਂ, ਕਿ ਦਵਾਈਆਂ ਕਰਕੇ ਦਿਲ ਧੜਕਣ ਘਟ ਜਾਂਦੀ ਹੈ। ਇਸ ਕਰਕੇ ਧੜਕਣ ਘਟਣਾ ਇੱਕ ਬੜੀ ਸੀਰੀਅਸ ਬਿਮਾਰੀ ਜੇ, ਇਹ ਇੱਕ ਮਰੀਜ਼ ਨੂੰ ਵਾਰਨਿੰਗ ਜੇ ਕਿ ਤਕਲੀਫ ਹੋ ਸਕਦੀ ਹੈ। ਇਹ ਆਮ ਤੌਰ 'ਤੇ ਓਲਡ ਏਜ ਹੁੰਦੀ ਜੇ, ਜਿਸ ਕਰਕੇ ਸਾਡੇ ਦਿਲ ਦੀ ਧੜਕਣ ਜਗ੍ਹਾ ਘਸ ਜਾਂਦੀ ਹੈਗੀ ਜੇ। ਤਾਂ ਤੁਹਾਨੂੰ ਮੈਂ ਦੱਸਦਾ ਕਿ ਧੜਕਣ ਘਟਣ ਦਾ ਮਤਲਬ ਕੀ ਹੈ, ਉਹਦੇ ਨਾਲ ਸਾਨੂੰ ਸਿਮਟਮ ਕੀ ਮਹਿਸੂਸ ਹੁੰਦੇ ਹੈ, ਧੜਕਣ ਘਟਦੀ ਕਿਉਂ ਹੈ। ਹੁਣ ਮੈਂ ਹਰ ਵਾਰੀ ਇਹ ਕਹਿਣ ਦੀ ਕੋਸ਼ਿਸ਼ ਕਰਦਾ ਸੀ ਕਿ ਆਪਣਾ ਪਰਹੇਜ਼ ਰੱਖਣਾ, ਲੇਕਿਨ ਜਿਹੜੀ ਉਮਰ ਨਾਲ ਧੜਕਣ ਘਟਦੀ ਹੈ ਨਾ, ਉਹ 'ਚ ਐਕਚੁਅਲੀ ਪਰਹੇਜ਼ ਦਾ ਕੋਈ ਤਾਲੁਕ ਹੈ ਨਹੀਂ। ਲੇਕਿਨ ਇੱਕ ਕਾਰਨ ਹੋਰ ਹੈਗਾ ਜੇ ਧੜਕਣ ਘਟਣ ਦਾ। ਹੁਣ ਮੈਂ ਇਹ ਕਹਿ ਕੇ ਇਹ ਨਹੀਂ ਕਿ ਆਪ ਪਰਹੇਜ਼ ਨਾ ਕਰੋ, ਮੈਂ ਸਮਝਾਉਣਾ ਦੂਜਾ ਕਾਰਨ ਕੀ ਜੇ। ਉਹ ਵੀਰ ਜੀ, ਤੁਹਾਨੂੰ ਦੱਸਿਆ ਸੀ ਹਰ ਅੰਗ ਨੂੰ ਕੰਮ ਕਰਨ ਵਾਸਤੇ ਖੂਨ ਦੀ ਲੋੜ ਹੈ ਨਾ। ਜਿਸ ਜਗ੍ਹਾ ਤੋਂ ਦਿਲ ਚੱਲਦਾ ਪਿਆ ਵੈ, ਮੰਨ ਲਓ ਇਹ ਜਗ੍ਹਾ ਤੋਂ ਅਗਰ ਦਿਲ ਚੱਲਦਾ ਪਿਆ ਵੈ, ਤੇ ਇਹਨੂੰ ਵੀ ਤਾਂ ਖੂਨ ਦੀ ਲੋੜ ਹੈ ਨਾ। ਤੇ ਅਗਰ ਉਹ ਨਾੜੀ ਹੀ ਬੰਦ ਹੋ ਜਾਵੇ ਜਿਹੜੀ ਇਹਨੂੰ ਖੂਨ ਦਿੰਦੀ ਪਈ ਹੈ, ਤੇ ਆਪਣੇ ਆਪ ਜਗ੍ਹਾ ਖਰਾਬ ਹੋ ਜਾਏਗੀ ਨਾ। ਸੋ ਅਗਲਾ ਕਾਰਨ ਮੈਂ ਦੱਸਿਆ ਜੇ ਦਿਲ ਦੀ ਧੜਕਣ ਘਟਣ ਦਾ, ਦਿਲ ਦੀ ਨਾੜੀ ਵਿੱਚ ਰੁਕਾਵਟ ਆਉਣਾ ਤੇ ਹਾਰਟ ਅਟੈਕ ਹੋਣਾ, ਤੇ ਫਿਰ ਹਾਰਟ ਅਟੈਕ ਦਾ ਪਰਹੇਜ਼ ਤੇ ਆਪਣਾ ਵੀ ਕਰੋਗੇ ਨਾ। ਲੇਕਿਨ ਹੁਣ ਮੈਂ ਮੇਜਰ ਗੱਲ ਕਰਨ ਲੱਗਾ, ਉਹ ਧੜਕਣ ਜਿਹੜੀ ਉਮਰ ਨਾਲ ਘਟਦੀ ਹੈ, ਮਾਪਾ ਬੇਹੋਸ਼ ਹੋ ਜਾਂਦਾ ਵੈ ਜਾਂ ਚੱਕਰ ਆ ਜਾਂਦਾ ਵੈ, ਅੱਖਾਂ ਅੱਗੇ ਪੌਣੀ ਆ ਜਾਂਦੀ ਹੈ, ਉਹਦਾ ਅਸੀਂ ਕੀ ਇਲਾਜ ਕਰਨੇ ਹਾਂ? ਸਾਇੰਸ ਨੇ ਤਰੱਕੀ ਤਾਂ ਕੀਤੀ ਹੈ, ਲੇਕਿਨ 100% ਨਾਰਮਲ ਦਿਲ ਤਾਂ ਨਹੀਂ ਬਣਾ ਸਕਦੀ ਨਾ। ਇਹਦਾ ਮਤਲਬ ਹੈ ਅਸੀਂ ਜਦੋਂ ਦਿਲ ਦੀ ਧੜਕਣ ਘਟ ਜਾਵੇ, ਅਸੀਂ ਪੇਸਮੇਕਰ ਪਾ ਦਿੰਦੇ ਹਾਂ, ਨਕਲੀ ਤਾਰ ਪਾ ਦਿੰਦੇ ਹਾਂ। ਅਸੀਂ ਪੇਸਮੇਕਰ ਪਾਉਂਦੇ ਹਾਂ ਦੋ ਤਰੀਕੇ ਦਾ, ਇੱਕ ਹੁੰਦਾ ਟੈਂਪਰੇਰੀ ਪੇਸਮੇਕਰ, ਟੈਂਪਰੇਰੀ ਪੇਸਮੇਕਰ ਉਦੋਂ ਤੱਕ ਪਾਈਦਾ ਹੈ ਜੋ ਸਾਨੂੰ ਪਤਾ ਲੱਗ ਜਾਵੇ ਕਿ ਧੜਕਣ ਘਟਣ ਦਾ ਕਾਰਨ ਜਾਂ ਤਾਂ ਦਵਾਈਆਂ ਸੀ ਜਾਂ ਹਾਰਟ ਅਟੈਕ ਸੀ। ਅਸੀਂ ਨਾੜੀ ਠੀਕ ਕਰ ਦਿੱਤੀ, ਦਵਾਈਆਂ ਬੰਦ ਕਰ ਦਿੱਤੀਆਂ, ਧੜਕਣ ਦੇ ਬਾਅਦ ਆਪਣੇ ਆਪ ਠੀਕ ਹੋ ਜਾਣਾ, ਅਸੀਂ ਟੈਂਪਰੇਰੀ ਪੇਸਮੇਕਰ ਪਾ ਦਿੰਦੇ ਹਾਂ। ਮੈਂ ਦੱਸਾਂ ਤਾਂ ਪੇਸਮੇਕਰ ਹੁੰਦਾ ਕੀ ਵੈਸੇ? ਕਈ ਵਾਰੀ ਅਸੀਂ ਟੈਂਪਰੇਰੀ ਪੇਸਮੇਕਰ ਤਾਂ ਵੀ ਪਾਉਂਦੇ ਹਾਂ, ਬਾਬਾ ਹੁਣੇ ਆਇਆ, ਹੁਣੇ ਉਹਨੇ ਬੇਹੋਸ਼ ਹੋ ਗਿਆ, ਅਤੇ ਇੱਕਦਮ ਪੱਕੀ ਮਸ਼ੀਨ ਪਰਮਾਨੈਂਟ ਪੇਸਮੇਕਰ ਤਾਂ ਨਹੀਂ ਪਾਵਾਂਗੇ ਨਾ। ਪਹਿਲੇ ਕੱਚੀ ਤਾਰ ਪਾ ਕੇ ਦੇਖ ਲਾਂਗੇ, ਹਾਂ ਵੀ ਦਿਲ ਚੱਲ ਪਏਗਾ ਕਰਨ ਨਾਲ ਨਹੀਂ ਚੱਲ ਪਏਗਾ। ਅਸੀਂ ਟੈਂਪਰੇਰੀ ਪੇਸਮੇਕਰ ਤਾਂ ਵੀ ਪਾਉਂਦੇ ਹਾਂ ਜਦੋਂ ਪੱਕੀ ਮਸ਼ੀਨ ਅਜੇ ਪਾਣੀ ਹੋਵੇ, ਲੇਕਿਨ ਅਸੀਂ 1-2 ਦਿਨ ਪਹਿਲੇ ਕੱਚੀ ਤਾਰ ਨਾਲ ਪਾ ਕੇ ਦੇਖ ਲਈਦਾ ਕਿ ਬਾਬੇ ਦਾ ਦਿਲ ਚੱਲੂ ਕਿ ਨਹੀਂ ਚੱਲੂ, ਸੋ ਟੈਂਪਰੇਰੀ ਪੇਸਮੇਕਰ ਪਾ ਲਈਦਾ। ਹੁਣ ਦੇਖਿਆ ਸਰ, ਟੈਂਪਰੇਰੀ ਪੇਸਮੇਕਰ ਪਾਉਂਦੇ ਕਿਸ ਤਰ੍ਹਾਂ ਹੋ? ਜਿਸ ਤਰ੍ਹਾਂ ਕੋਈ ਵੀ ਕਰੰਟ ਵਾਸਤੇ ਪੋਜ਼ਿਟਿਵ ਅਤੇ ਨੈਗੇਟਿਵ ਹੁੰਦਾ ਨਾ, ਅਸੀਂ ਇਹ ਤਾਰ ਜਿਹੜੀ ਕੱਚੀ ਤਾਰ ਤੁਹਾਨੂੰ ਦਿਖਾਈ ਹੈ, ਇਹ ਟੈਂਪਰੇਰੀ ਪੇਸਮੇਕਰ ਦੀ ਤਾਰ ਹੈ, ਇਹ ਅਸੀਂ ਦਿਲ ਦੇ ਅੰਦਰ ਪਾ ਦਿੰਦੇ ਹਾਂ। ਇਹ ਜੋ ਦਿਲ ਦੇ ਅੰਦਰ ਪਹੁੰਚਦੀ ਹੈ, ਉਹਦਾ ਬਾਹਰਲੇ ਹਿੱਸੇ 'ਤੇ ਇਹ 2 ਪੁਆਇੰਟ ਲੱਗੇ ਹੁੰਦੇ ਆ। ਕਰੰਟ ਨੂੰ ਚਾਂਸ ਇੱਕ ਪੋਜ਼ਿਟਿਵ ਨੈਗੇਟਿਵ ਹੁੰਦਾ ਨਾ, ਇੱਕ ਪੋਜ਼ਿਟਿਵ ਨੈਗੇਟਿਵ ਹੈ, ਅਤੇ ਬਾਹਰ ਅਸੀਂ ਇੱਕ ਡੱਬੀ ਲਟਕਾ ਦਿੰਦੇ ਹਾਂ ਜਿਹਨੂੰ ਅਸੀਂ ਟੈਂਪਰੇਰੀ ਪੇਸਮੇਕਰ ਕਹਿ ਦਿੰਦੇ ਹਾਂ। ਅਸੀਂ ਇਹ ਟੈਂਪਰੇਰੀ ਪੇਸਮੇਕਰ ਇਹ 'ਚ ਅਸੀਂ ਜੋੜ ਦਿੰਦੇ ਹਾਂ, ਜਿਹਦੇ ਨਾਲ ਇਹ ਵਾਲਾ ਕਰੰਟ ਜਿਹੜਾ ਹੈਗਾ ਇਹ ਅਸੀਂ ਵਿੱਚ ਜੋੜ ਦਿੰਦੇ ਹਾਂ, ਇਸ ਤਰ੍ਹਾਂ ਕਰਕੇ ਜਿੱਦਾਂ ਇਹ ਕਰੰਟ ਦਿਲ ਵਿੱਚ ਲਿਆਉਂਦਾ, ਅਤੇ ਇੱਥੋਂ ਸਾਨੂੰ ਪਤਾ ਲੱਗ ਜਾਂਦਾ ਹਾਂ ਵੀ ਕਰੰਟ ਜਾ ਰਿਹਾ। ਇਹ ਵੈ ਟੈਂਪਰੇਰੀ ਪੇਸਮੇਕਰ। ਚਲੋ ਆਪਾਂ ਗੱਲ ਕਰੀਏ ਪੱਕੇ ਪੇਸਮੇਕਰ। ਜੇ ਅਸੀਂ ਪਰਮਾਨੈਂਟ ਪੇਸਮੇਕਰ ਪਾਉਂਦੇ ਹਾਂ, ਉਹ ਤਾਂ ਪਾਉਂਦੇ ਹਾਂ ਜਦੋਂ ਸਾਨੂੰ ਲੱਗੇ ਕਿ ਮਰੀਜ਼ ਦੀ ਦਿਲ ਦੀ ਧੜਕਣ ਹੁਣ ਆਪਣੇ ਆਪ ਠੀਕ ਨਹੀਂ ਹੋਣੀ, ਖਾਸ ਕਰ ਓਲਡ ਏਜ ਪੈ ਜਾਂਦਾ ਵੈ, ਉਮਰ ਵੱਧ ਜਾਵੇ ਨਾ ਜਗ੍ਹਾ ਘਸ ਜਾਂਦੀ ਹੈ। ਜੇ ਪੱਕੀ ਤਾਰ ਪਾਉਂਦੇ ਨਾ, ਬੜੀ ਨਿੱਕੀ ਜਿਹੀ ਹੁੰਦੀ ਹੈ, ਤੁਹਾਨੂੰ ਲਿਖਾਈ ਨਾ ਲੰਬੀ ਤਾਰ ਕੱਚੇ ਵਾਲੀ, ਇਹ ਛੋਟੀ ਤਾਰ ਹੁੰਦੀ ਹੈ। ਛੋਟੀ ਤਾਰ ਅਸੀਂ ਇੱਥੋਂ ਜਾ ਕੇ ਅੰਦਰ ਛੋਟਾ ਕੱਟ ਲਗਾਉਂਦੇ ਹਾਂ, ਡਰ ਗਏ ਇਹ ਓਪਰੇਸ਼ਨ ਨਹੀਂ ਫਿਰ ਨਹੀਂ ਹੈਗਾ, ਅਸੀਂ ਮਰੀਜ਼ ਨੂੰ ਬੇਹੋਸ਼ ਨਹੀਂ ਕਰਦੇ ਹੈਗੇ, ਛੋਟਾ ਕੱਟ ਲਗਾ ਕੇ ਅਸੀਂ ਇੱਥੋਂ ਤਾਰ ਅੰਦਰ ਪਾ ਦਿੰਦੇ ਹਾਂ ਚਮੜੀ ਵਿੱਚ ਇਹ ਦਿਲ 'ਚ ਆਉਂ ਕਰਕੇ ਛੱਡ ਦਿੰਦੇ ਹਾਂ, ਅਤੇ ਦੂਜਾ ਐਂਡ ਜਿਹੜਾ ਹੈਗਾ ਅਸੀਂ ਪੇਸਮੇਕਰ ਦੇ ਵਿੱਚ ਪਾ ਦਿੰਦੇ ਹਾਂ। ਅਤੇ ਉਹ ਕਿੰਨਾ ਨਿੱਕਾ ਜਿਹਾ ਪੇਸਮੇਕਰ ਆ, ਇਹਦਾ ਭਾਰ ਪਤਾ ਕਿੰਨਾ? ਸਿਰਫ 20 ਗ੍ਰਾਮ। ਇਹਦਾ ਮਤਲਬ ਪੇਸਮੇਕਰ ਪਿਆ, ਬਾਬੇ ਨੂੰ ਪਤਾ ਵੀ ਨਹੀਂ ਲੱਗਦਾ ਕਿ ਭਾਰ ਨਹੀਂ ਲੱਗਦਾ, ਕੋਈ ਉੱਭਰਿਆ ਨਹੀਂ ਹੁੰਦਾ ਬਾਹਰ, ਇਹ ਚਮੜੀ ਦੇ ਵਿਚਕਾਰ ਪੈ ਜਾਂਦਾ ਵੈ ਜਾਂ ਖੱਬੇ 'ਤੇ ਜਾਂ ਸੱਚੇ।
ਇੱਥੇ ਵਿੱਚ ਪਾ ਕੇ ਅਸੀਂ ਤਾਰ ਵਿੱਚ ਛੱਡ ਦੇ ਦੀ ਹੈ, ਇਹਦੇ ਵਿੱਚ ਬੈਟਰੀ ਹੁੰਦੀ ਹੈ, ਇਹ ਆਪਣੇ ਆਪ ਨੂੰ ਦਿਲ ਚਲਾਈ ਜਾਂਦੀ ਹੈ। ਲੇਕਿਨ ਬੈਟਰੀ ਇੰਨੀ ਕੁ ਐਡਵਾਂਸ ਹੈ, ਛੋਟਾ ਹੈ ਪੇਸਮੇਕਰ, ਇੰਨਾ ਐਡਵਾਂਸ ਹੈ, ਇਹ ਪਹਿਲੇ ਦੇਖਦਾ ਕਿ ਦਿਲ ਚੱਲਦਾ ਪਿਆ ਕਿ ਨਹੀਂ ਚੱਲਦਾ ਪਿਆ। ਇਹ ਕਰੰਟ ਤਾਂ ਹੀ ਦਊਗਾ ਜਦੋਂ ਦਿਲ ਨਹੀਂ ਚੱਲੇਗਾ, ਤੇ ਅਗਰ ਦਿਲ ਚੱਲੇਗਾ ਤੇ ਕੁਛ ਨਹੀਂ ਕਰੂਗਾ, ਇਹ ਆਪਣੇ ਆਪ ਨੂੰ ਦੇਖਦਾ ਰਹੇਗਾ। ਜੋ ਤੰਗ ਘਟਣ ਲੱਗੇਗੀ ਨਾਲ ਹੀ ਪੇਸਮੇਕਰ ਚੱਲ ਪਏਗਾ, ਆਟੋਮੈਟਿਕ ਚੱਲ ਪਵੇਗਾ, ਜਿਸ ਕਰਕੇ ਬਾਬਾ ਜੀ ਬੇਹੋਸ਼ ਨਹੀਂ ਹੋਣਗੇ। ਪੇਸਮੇਕਰ ਪਾਉਣ ਤੋਂ ਬਾਅਦ ਕੁਛ ਹਦਾਇਤਾਂ ਇਹ ਹੁੰਦੀਆਂ। ਆਮ ਤੌਰ ਤੇ ਜਦੋਂ ਅਸੀਂ ਚਾਰ ਦਿਲ ਦੇ ਵਿੱਚ ਤਾਰ ਪਾਉਂਦੇ ਹਾਂ, ਅਸੀਂ ਦਿਲ ਦੇ ਵਿੱਚ ਤਾਰ ਬੰਨ੍ਹੇ ਨਹੀਂ, ਅਸੀਂ ਇੱਥੇ ਬੰਨ੍ਹੇ ਹਾਂ। ਦਿਲ ਤਾਂ ਚਾਰ ਦਿਲ ਦੇ ਵਿੱਚ ਤਾਰ ਤਾਂ ਮੈਂ ਇੱਥੇ ਛੱਡ ਦਿੱਤੀ ਨਾ, ਜਦੋਂ ਦਿਲ ਦੇ ਵਿੱਚ ਚਾਰ ਛੱਡ ਦਿੱਤੀ, ਦਿਲ ਤੇ ਤਾਂ ਚੱਲੇਗਾ ਅਗਰ ਤਾਰ ਤੇ ਦਿਲ ਆਪਸ 'ਚ ਜੁੜੇ ਹੋਏ ਹੈ। ਆਮ ਤੌਰ ਤੇ 3-4 ਹਫ਼ਤਿਆਂ ਦੇ ਵਿੱਚ ਤਾਰ ਦਿਲ ਦੇ ਨਾਲ ਜੁੜ ਜਾਂਦੀ ਹੈ ਆਟੋਮੈਟਿਕਲੀ, ਤੇ ਫਿਰ ਬੰਦੇ ਨੂੰ ਜ਼ਿਆਦਾ ਪਰਹੇਜ਼ ਦੀ ਲੋੜ ਨਹੀਂ ਹੁੰਦੀ। ਪਹਿਲੇ ਪਰਹੇਜ਼ ਕੀ ਹੁੰਦਾ ਵੈ, 3-4 ਹਫ਼ਤਿਆਂ ਵਿੱਚ ਇਹ ਬਾਬੇ ਨੂੰ ਬਾਂਹ ਜ਼ਿਆਦਾ ਉੱਪਰ ਨਹੀਂ ਚੁੱਕਣੀ। ਇੱਥੋਂ ਬਾਬਾ ਜੋ ਮਰਜ਼ੀ ਕਰ ਲੈਣ, ਇਹ ਬਾਂਹ ਉੱਪਰ ਜ਼ਿਆਦਾ ਨਹੀਂ ਚੁੱਕਣੀ, ਕਿਉਂਕਿ ਬਾਂਹ ਚੁੱਕਾਂਗੇ ਇੱਥੋਂ ਤਾਰ ਥੋੜ੍ਹੀ ਉੱਪਰੋਂ ਖਿੱਚੀ ਜਾਂਦੀ ਹੈ ਅਤੇ ਦਿਲ ਤੋਂ ਥੋੜ੍ਹੀ ਤਾਰ ਦੂਰ ਹੋ ਜਾਂਦੀ ਹੈ, ਜਿਸ ਕਰਕੇ ਦਿਲ ਫਿਰ ਚੱਲਦਾ ਨਹੀਂ। ਪਹਿਲੀ ਗੱਲ। ਦੂਜੀ ਗੱਲ, ਇਹ ਪੇਸਮੇਕਰ ਬਹੁਤ ਐਡਵਾਂਸ ਹੁੰਦੇ ਹੈ, ਇਸ ਕਰਕੇ ਮੋਬਾਈਲ ਫੋਨ ਫਿਰ ਤੁਸੀਂ ਇਹ ਸਾਥ 'ਚ ਜਿਸ ਪਾਸੇ ਪੇਸਮੇਕਰ ਪਿਆ ਹੋਵੇ ਉਹ ਕਦੀ ਨਹੀਂ ਵਰਤਣਾ, ਕਿਉਂਕਿ ਪੇਸਮੇਕਰ ਤਾਂ ਸੈਂਸ ਕਰਦਾ ਪਿਆ ਨਾ, ਯਾਨੀ ਕਿ ਦੇਖਦਾ ਪਿਆ ਨਾ ਕਿ ਦਿਲ ਚੱਲਦਾ ਕਿ ਨਹੀਂ ਚੱਲਦਾ, ਅਤੇ ਅਗਰ ਇਹਨੇ ਗਲਤ ਸੈਂਸ ਤੁਸੀਂ ਮੋਬਾਈਲ ਫੜਿਆ ਹੋਵੇ, ਉਹਦੀ ਕਿਰਨਾਂ ਉੱਥੇ ਆਉਣ, ਇਹਨੂੰ ਲੱਗੇ ਕਿ ਦਿਲ ਚੱਲਦਾ ਪਿਆ ਵੈ, ਅਤੇ ਜਦੋਂ ਬਾਬੇ ਦਾ ਦਿਲ ਬੰਦ ਹੋਏਗਾ ਫਿਰ ਮੋਬਾਈਲ ਹੱਥ ਫੜਿਆ ਰਹੇ ਨਾ, ਫਿਰ ਇਸ ਕਰਕੇ ਮੋਬਾਈਲ ਨਹੀਂ ਵਰਤਣਾ। ਦੂਜੀ ਗੱਲ, ਤੁਸੀਂ ਰਿਮੋਟ ਪਕੜ ਸਕਦੇ ਹੋ, ਰਿਮੋਟ ਨੂੰ ਆਨ ਆਫ ਕਰ ਸਕਦੇ ਹੋ, ਪੱਖਾ ਆਨ ਆਫ ਕਰ ਸਕਦੇ ਹੋ। ਦੇਖੋ ਲੱਗਦੀਆਂ ਗੱਲਾਂ ਬਹੁਤ ਛੋਟੀਆਂ, ਪੱਖਾ ਆਨ ਆਫ ਕਰਨਾ ਨਾ, ਜਿਹਨਾਂ ਨੂੰ ਪੇਸਮੇਕਰ ਪਿਆ ਹੁੰਦਾ ਨਾ ਉਹਨਾਂ ਦਿਮਾਗ 'ਚ ਗੱਲਾਂ ਹੁੰਦੀਆਂ, ਜਿਵੇਂ ਟੀਵੀ ਮੈਂ ਆਨ ਆਫ ਕਰਾਂਗਾ ਨਾ ਕਰਾਂ, ਉਹ ਸਵਿੱਚ ਆਨ ਆਫ ਕਰਾਂਗਾ ਨਾ ਕਰਾਂ, ਦੂਜਾ ਫੋਨ ਚੁੱਕਾਂਗਾ ਨਾ ਚੁੱਕਾਂ, ਤਾਰ ਵਾਲਾ ਫੋਨ ਜ਼ਰੂਰ ਚੁੱਕ ਸਕਦੇ ਹੈਗੇ, ਲੇਕਿਨ ਮੋਬਾਈਲ ਵਾਲਾ ਕੰਮ ਨਹੀਂ ਕਰਨਾ। ਜਿਹਨੂੰ ਪੇਸਮੇਕਰ ਪਿਆ ਹੋਵੇ, ਇੱਕ ਸਪੈਸ਼ਲ ਸਕੈਨਿੰਗ ਹੁੰਦੀ ਹੈ ਜਿਹਨੂੰ ਅਸੀਂ ਕਹਿੰਦੇ ਹਾਂ MRI, ਯਾਨੀ ਕਿ ਮੈਗਨੇਟ ਵਾਲੀ ਸਕੈਨਿੰਗ ਨਹੀਂ ਕਰਾਉਣੀ, ਕਿਉਂਕਿ ਇਹ ਤਾਂ ਲੋਹਾ ਹੀ ਹੈ ਨਾ ਯਾਰ, ਅਤੇ ਅਗਰ ਅਸੀਂ ਮੈਗਨੇਟ ਵਾਲੀ ਦਿਮਾਗ ਦੀ ਸਕੈਨਿੰਗ ਕਰਾ ਲਵਾਂਗੇ, ਜਦੋਂ ਮੰਨ ਲਓ ਕਿਸੇ ਬਾਈ ਚਾਂਸ ਐਕਸੀਡੈਂਟ ਹੋ ਗਿਆ, ਕੋਈ ਸਕੈਨਿੰਗ ਕਰਾਉਣ ਦੀ ਲੋੜ ਪੈ ਜਾਂਦੀ ਹੈ, MRI ਸਕੈਨਿੰਗ ਮੈਗਨੇਟ ਵਾਲੀ ਸਕੈਨਿੰਗ ਪੇਸਮੇਕਰ ਪਾ ਕੇ ਨਹੀਂ ਕਰਵਾਉਣੀ, ਕਿਉਂਕਿ ਕਈ ਪੇਸਮੇਕਰ ਆ ਗਏ ਹੈ ਜਿਹੜੇ ਸਕੈਨਿੰਗ ਆਪਾਂ ਕਰਵਾ ਸਕਦੇ ਹਾਂ, ਲੇਕਿਨ ਆਮ ਤੌਰ 'ਤੇ ਮੈਗਨੇਟ ਵਾਲੀ ਸਕੈਨਿੰਗ ਨਹੀਂ ਕਰਾਉਣੀ। ਅਗਲੀ ਗੱਲ, ਜਦੋਂ ਸਾਡੇ ਕੋਲ ਵੱਡਾ ਜਿਹਾ ਟਰਾਂਸਫਾਰਮਰ ਹੋਵੇ ਨਾ, ਉਹਦੇ ਪਾਸ ਉਹਦੇ ਕੋਲ ਨਹੀਂ ਖੜਾ ਹੋਣਾ, ਕੋਈ ਉਹ 'ਚ ਆਪਣਾ ਮੈਗਨੇਟ ਬਣ ਜਾਂਦਾ ਵੈ, ਤਾਂ ਵੱਡੇ ਟਰਾਂਸਫਾਰਮਰ ਕੋਲ ਨਹੀਂ ਖੜੇ ਹੁੰਦਾ। ਅੱਜ ਕੱਲ੍ਹ ਚੈਕਿੰਗ ਬੜੀ ਹੁੰਦੀ, ਪੁਲਿਸ ਵਾਲੇ ਘੁਮਾਉਂਦੇ ਨਾ ਮਸ਼ੀਨ ਜੀ ਕਿ ਮਰੀਜ਼ ਕੋਲ ਲੋਹਾ ਹੈ ਕਿ ਨਹੀਂ, ਬੰਦੂਕ ਇਹਨੂੰ ਰੱਖੀ, ਉਹਨੂੰ ਦੱਸ ਦੇਣਾ ਕਿ ਮੈਨੂੰ ਪੇਸਮੇਕਰ ਪਿਆ ਹੋਇਆ, ਤਾਂ ਕਿ ਉਹ ਜਿਹੜੀ ਮਸ਼ੀਨ ਹੈ ਸਾਰਿਆਂ ਨੂੰ ਵਜਾਏਗੀ, ਉਹਨੂੰ ਪਹਿਲੇ ਕਹਿ ਦੇਣਾ ਕਿ ਮੈਨੂੰ ਪੇਸਮੇਕਰ ਪਿਆ ਹੋਇਆ। ਤਾਂ ਹੀ ਅਸੀਂ ਪੇਸਮੇਕਰ ਨੂੰ, ਖਾਸ ਕਰ ਮੈਂ ਪੇਸਮੇਕਰ ਨੂੰ, ਪੇਸਮੇਕਰ ਮਰੀਜ਼ ਨੂੰ ਸਪੈਸ਼ਲ ਕਾਰਡ ਦਿੰਦਾ ਵਾਂ, ਜੋ ਅਸੀਂ ਪੇਸਮੇਕਰ ਅਲਰਟ ਕਾਰਡ ਕਹਿੰਦੇ ਹਾਂ, ਉਹ ਅਸੀਂ ਕਹਿੰਦੇ ਹਾਂ ਮਰੀਜ਼ ਛੋਟਾ ਮੈਂ ਕਾਰਡ ਬਣਾ ਕੇ ਦਿੰਦਾ ਵਾਂ, ਉਹ ਮਰੀਜ਼ ਆਪਣੀ ਜੇਬ 'ਚ ਰੱਖਦਾ ਵੈ, ਜਦੋਂ ਲੋੜ ਪਵੇ ਪੇਸਮੇਕਰ ਦਾ ਕਾਰਡ ਦਿਖਾ ਸਕਦਾ। ਹੁਣ ਅਗਲੀ ਗੱਲ ਕਰੀਏ ਸਾਹਿਬ, ਮਰੀਜ਼ ਇਹ ਮਸ਼ੀਨ ਦੀ ਬੈਟਰੀ ਕਿੰਨੀ ਹੈ? ਵੀਰ ਜੀ, ਅਗਰ ਤਾਂ ਮਰੀਜ਼ ਦਾ ਦਿਲ ਸਿਰਫ ਆਪਣੇ ਆਪ ਬਿਲਕੁਲ ਨਾ ਚੱਲੇ, ਸਿਰਫ ਇਹ ਮਸ਼ੀਨ ਦੇ ਨਾਲ ਹੀ ਚੱਲੇ, ਤਾਂ ਐਵਰੇਜ ਬੈਟਰੀ 8 ਤੋਂ 10 ਸਾਲ ਹੁੰਦੀ ਜੀ। ਅਤੇ ਅਗਰ ਮਰੀਜ਼ ਦਾ ਦਿਲ ਆਪਣੇ ਆਪ ਚੱਲੇ ਅਤੇ ਨਾਲ ਵਿੱਚ ਵਿੱਚ ਇਹ ਵੀ ਚੱਲੇ, ਤਾਂ 15 ਸਾਲ ਹੁੰਦੀ ਜੀ। ਇਹ ਖੁਸ਼ੀ ਗੱਲ ਦੱਸਾਂ, ਸੋ ਸੋਚਣ ਦਾ ਤਰੀਕਾ ਹੈ, ਖੁਸ਼ੀ ਗੱਲ ਨਹੀਂ, ਮੈਂ ਸੋਚਣ ਦਾ ਤਰੀਕਾ ਦੱਸਣਾ। ਅਗਰ ਪੇਸਮੇਕਰ ਦੀ ਬੈਟਰੀ ਵੀ ਖਤਮ ਹੋ ਜਾਵੇ ਨਾ, ਇੰਡੀਆ 'ਚ ਇੱਕ ਸਪੈਸ਼ਲ ਰੂਲ ਹੈਗਾ ਜੇ, ਪੇਸਮੇਕਰ ਫ੍ਰੀ ਮਿਲਦਾ ਬਾਅਦ 'ਚ। ਫਿਰ ਇਹਦਾ ਮਤਲਬ ਹੈ ਪੇਸਮੇਕਰ ਜਿਹੜੇ ਆਉਂਦੇ ਆ ਉਹਨਾਂ ਦੀ ਲਾਈਫ ਲਾਂਗ ਵਾਰੰਟੀ ਹੁੰਦੀ ਹੈ ਕਿ ਅਗਰ ਪੇਸਮੇਕਰ ਦੀ ਬੈਟਰੀ ਖਤਮ ਹੋ ਜਾਂਦੀ ਹੈ ਤਾਂ ਪੇਸਮੇਕਰ ਉਹ ਕੰਪਨੀ ਵਾਲਾ ਤੁਹਾਨੂੰ ਫ੍ਰੀ ਦੇਵੇਗਾ, ਕਿਉਂਕਿ ਪੇਸਮੇਕਰ ਥੋੜ੍ਹਾ ਮਹਿੰਗਾ ਤਾਂ ਹੁੰਦਾ ਹੀ ਹੈ ਨਾ। ਤਾਂ ਇੱਕ ਤੁਹਾਨੂੰ ਦੱਸਿਆ ਪੇਸਮੇਕਰ ਜਿਹੜਾ ਦਿਲ ਦੀ ਧੜਕਣ ਚੜਾਉਂਦਾ, ਸਾਨੂੰ ਸਪੈਸ਼ਲ ਪੇਸਮੇਕਰ ਵੀ ਹੁੰਦੇ ਆ, ਉਹ ਕੀ ਹੁੰਦੇ ਆ, ਜੋ ਦਿਲ ਕਮਜ਼ੋਰ ਹੋ ਜਾਵੇ ਨਾ, ਅਸੀਂ ਦਿਲ ਦੀ ਤਾਕਤ ਘੱਟ ਜਾਵੇ, ਅਸੀਂ ਸਪੈਸ਼ਲ ਪੇਸਮੇਕਰ ਪਾਉਂਦੇ ਹਾਂ ਜਿਹੜਾ ਦਿਲ ਨੂੰ ਚਾਰੋਂ ਪਾਸੇ ਕਰੰਟ ਦੇ ਕੇ ਦਿਲ ਦੀ ਤਾਕਤ ਵਧਾ ਜਾਂਦਾ, ਉਹਨੂੰ ਕਹਿੰਦੇ ਆ ਬਾਈ ਵੈਂਟਰੀਕੂਲਰ, ਦੋਨੋਂ ਪਾਸੇ ਦਾ ਪੇਸਮੇਕਰ। ਇੱਕ ਪੇਸਮੇਕਰ ਹੋਰ ਹੁੰਦਾ ਜੇ, ਇੱਕ ਇੰਨਾ ਸਪੈਸ਼ਲ ਪੇਸਮੇਕਰ ਹੁੰਦਾ ਵੈ ਕਿ ਜਦੋਂ ਮਰੀਜ਼ ਦੀ ਦਿਲ ਦੀ ਧੜਕਣ ਵੱਧ ਜਾਵੇ ਨਾ, ਉਹਨੂੰ ਆਪਣੇ ਆਪ ਸ਼ੌਕ ਲਗਾ ਦਿੰਦਾ, ਧੜਕਣ ਮਰੀਜ਼ ਉਸੇ ਵਕਤ ਵਧੀ ਨੂੰ ਵੀ ਠੀਕ ਕਰ ਦਿੰਦਾ, ਵਧੀ ਨੂੰ ਘਟਾ ਦਿੰਦਾ ਅਤੇ ਘਟੀ ਨੂੰ ਵਧਾ ਦਿੰਦਾ ਜੇ। ਉਹਨੂੰ ਕਹਿੰਦੇ ਆ ICD, ਯਾਨੀ ਕਿ ਅਸੀਂ ਅੰਦਰ ਪੇਸਮੇਕਰ ਪਾ ਦਿੰਦੇ ਹਾਂ, ਉਹ ਆਪਣੇ ਮਰੀਜ਼ ਨੂੰ ਧੜਕਣ ਘਟਾ ਅਤੇ ਵਧਾ ਸਕਦਾ ਜੇ। ਮੈਂ ਲਗਾਤਾਰ ਮੁਸ਼ਕਲ ਗੱਲਾਂ ਦੱਸ ਦਿੱਤੀਆਂ, ਪਰ ਫਿਰ ਵੀ ਜਿੰਨਾ ਕੁ ਸਮਝ ਆ ਗਿਆ ਉਨਾ ਹੀ ਬਹੁਤ ਹੈ, ਉਹਨਾਂ ਵਾਸਤੇ ਜ਼ਿਆਦਾ ਵਧੀਆ ਵੈ ਜਿਹਨਾਂ ਨੂੰ ਪੇਸਮੇਕਰ ਪਏ ਹੋਏ ਆ। ਇਹਨਾਂ ਗੱਲਾਂ ਨਾਲ ਤੁਹਾਡਾ ਫਿਰ ਸ਼ੁਕਰੀਆ, ਤੁਸੀਂ ਅੱਜ ਮੇਰੀ ਫਿਰ ਗੱਲ ਧਿਆਨ ਨਾਲ ਸੁਣ ਲਈ। ਸਤਿ ਸ਼੍ਰੀ ਅਕਾਲ ਜੀ, ਨਮਸਕਾਰ।